प्रोग्राम आमने सामने च एक फिर निघा स्वागत करते हैं जी। ब्रेक तो बाद गलबात असी कर रहे थी थोड़ी जी हुण करांगे सैगमेंट एनवायरमेंट के मुद्दे के उत्ते। कैनेडा दे विच इस गल नूं लैके अजकल काफ़ी चर्चा चल रही है कि जिहड़ी पाइपलाइन अमेरिका वल जानी है अलबर्टा तो उन्हों मंजूरी मिली है। काफ़ी देर तो यह मुद्दा लटकया होया सीगा धारीवाल साहब। हुणे हुणे पिछे थोड़ी देर पहला पैरिस समिट हुई सीगी एनवायरमेंट नूं लैके, जिहदे विच बड़ा कंट्रावर्सी सीगी कि जिहड़े ये मुल्क जिहड़े डिवेलप मुल्क ने इन्हां वल्लों कहा जा रहा सी कि जिहड़े जिस तरह इंडिया चाइना हालांकि वह बड़े पिछे ने पोल्यूशन के मामले के विच, अज भी मेरे ख्याल अमेरिका टॉप ते चल रहा ते पंजवां छेवां स्टेट साडा भी है, आपां बड़ा वधिया इत्थे वातावरण कहिंदे आ, पर फिर भी चिंता जिहड़ी जिहड़ी वर्ल्ड लैवल दी लीडरशिप है उहदे वल्लों दर्शाई गई सी। उदों ही कुछ लोगों का यह मनना सी कि गल्लां कहण दीआं ने इह ते अमल होना बहुत औखा है। तो जदों हुण आपां देखिआ अमेरिकन इलैक्शन दे विच जिहड़ा एनवायरमेंट का मुद्दा सी उह तों बिल्कुल ऐन उल्ट डोनल्ड ट्रंप ने स्टैंड लै लिया सीगा अपनी कंपेन के दौरान ही कि जेकर मैं पावर च आउणा तां मैं सारा कुछ रद्द कर दांगा, मैनूं नहीं मानदा। तो उहदे लई पहला कदम जिहड़ा उह पाइपलाइन च आए, उह इकनोमिकली तो कितना कि फायदा होंदा नज़र आएगा, पर जिहड़े एनवायरमेंटलिस्ट ने जिहड़े लोग समझदे ने कि वातावरण साडे जीवन लई बड़ा जरूरी है, वह व्यक्ति इनू काफ़ी क्रिटिसाइज़ कर रहे हैं। तुहानू की लगता है कि इहदा किन्ना क फायदा जिहड़ा साडे मुल्क कैनेडा नू होएगा जां अमेरिका नू होएगा जां किस तरह? कैनेडा नू तां ऑयल बेस साडी इकोनमी हैगी है, तो इस करके उहदा तां फायदा तो होएगा होएगा। जिहड़ा स्पैशली जिहड़ा उधरला हिस्सा साडा हैगा, अलबर्टा हो गया, सस्कैचुअन हो गया, उन्होंने काफ़ी इस चीज़ का फायदा होएगा। बाकी जिहड़ा जिहड़े एनवायरमेंटलिस्ट ने जिथों की पाइप जिहड़ी पाइपलाइन जानी है वो जड़िया रिजर्व ने जो सारे एरिए ने वो जड़े लोग ने उन्होंने भी खुश करना पेगा वह हले भी 157 कंडीशन जी लाई हुई हैं। यही है भी तुम्हें आ भी स्टडी करनी है, आ भी स्टडी करनी है, आ भी स्टडी करनी है। इन हले काफ़ी टाइम मेरा ख्याल भी हले 5-7 साल हले इस तरह ही लग जाएंगे। ये गल्लां बातें हले होर बहुत होणगियां, मीडिया में होणगियां, लोगों होर बारे ज़्यादा पता लगेगा, पर 157 कंडीशन लाई हुई ने वो जी उन्होंने फुलफिल करना इन्ना कोई आसान काम नहीं है। तो पर यह भी यह जो इमीडिएट अनाउंसमेंट करने जेडे लोग पहला ट्रूडो साहब के नाल उन्होंने जी इनवायरमेंटल जो इशू से उन्होंने प्रति जो उन्हों का रुख सीगा उन्होंने देख के लगे हुए थे, वो बंदे थोड़े जिहा औखे ने। मैं देखा फेसबुक वगैरह पर भी काफ़ी बंदे उस चीज़ से औखे ने, पर ऑन दी अदर हैंड उन्होंने जिहड़ा जिहड़ी अपनी NDP गवर्नमेंट हैगी है अलबर्टा की, वो इस चीज़ से उन्होंने थोड़ी जी खुशी प्रकट की है भी, क्योंकि उत्थे दे जिहड़े लोग है उन्होंने थोड़ा जिहा राहत मिलेगी। उत्थे जिहड़ी ऑयल बेस कंपनियां ने थोड़ा जिहा अपने पैसे फिर दोबारा उत्थे इन्वेस्ट कर लग जाएगियां। तो पर हले भी वह सारी जिहड़ी पाइपलाइनस हैगी सारियां नूं उन्होंने नहीं ओके किया, जी अपना आ जी इधर ईस्ट वैसट में जी जोड़न वाली है मेरे ख्याल वह हले उन्होंने नहीं की। बाकी जी BC जी जानी है वह सब तो वे उ प्रॉब्लम यह है जरा BC दे जरा विक्टोरिया का जो मेयर है वो पोजिशन होर है, तो क्योंकि उत्थे जाके पाइपलाइन वगैरह निकलनी है वो जी बे हैगी है वो जरा वह एक रूट है जिते वेल्स वगैरह है, तो वह कहते भी जी वेल्स वगैरह की जी लाइफ साइकिल है किमें इंपैक्ट पै सकता जो कोई फिर हूँ कोई ना कोई यह चीज़ा जी कंडीशन लाइया हुई वे जो उन्होंने साफ करा कि होदी रिस्पोंसीबिलिटी होएगी, उन्होंने को इक्विपमेंट होने चाहिए वो हर वक्त तैयार होने चाहिए, यह चीज़ा जी होंगे हले तो काफ़ी यदा अपने रोल रोल पेगा। वैसे इनवायरमेंट तो अलावा एक होर जो वाला मुद्दा उठाया जा रहा है वो ये है कि जो नेटिव ने कोई रिजर्व ने जिहड़ा उन्हां दी लैंड दे विचों दी जाणी आ उह लोक इहनूं बड़ा और तकड़े होकर अपोज कर रहे ने, और ट्रूडो होरां बारे इह कहा जांदा है कि पहले प्रधानमंत्री आए ने जिन्हां उह नेटो बारे काफ़ी कुछ सोचा है उहदे बारे कि उहनां नूं जिहड़े आ उह जिहड़े उहनां नूं जिहड़ियां चीज़ां तों वांझा रख्या गया उह उहनां नूं मिलणियां चाहीदियां ने, अपनी मिनिस्ट्री दे विच उहनां नूं लैणा, उहनां दे उहनां दी बैटरमेंट वास्ते कम करना इहनां दे मुख एजेंडे चों है। तो जे उह नेटिव लोक नाराज़ ने उस गल नूं लै के तो उहनूं किस तरह संभालिया जाएगा? देखो वो देखो अखीर दे विच यही हुंदा है भी जदों भी कोई गल हुंदी है तो जिहड़ा उहदा फाइनैंशियल एडवांटेज उन्होंने दस के तो उस हिसाब नाल उन्होंने संभाला जाएगा। तो पर वो काफ़ी अपोजिशन हले तक तो वह करते आए हैं, हुण भी वो इस चीज़ से बड़ा खुश नहीं। देखो उन्होंने किवें नैगोशिएट करते हैं, किवें उन्होंने कंपनसेट करते हैं, वो तो हुण जिहड़ा आने वाला समय दसेगा। तां ही जिहड़ी अपोजिशन की जिहड़ी लीडर है एम्ब्रोज उन्हें भी यही कहा भी यह तो सिर्फ हले अनाउंसमेंट ही है, जो ये काम होएगा उदों देखी जाऊगी।
ਜੇ ਮੁੱਢ ਬਚ ਗਿਆ ਤਾਂ ਅਲਟੀਮੇਟਲੀ ਹੋ ਹੀ ਜਾਣਾ ਜੀ। ਇੱਕ ਸਵਾਲ ਇਹਨੂੰ ਲੈ ਕੇ ਹੋਰ ਉਠਾਇਆ ਜਾ ਰਿਹਾ, ਕੱਲ੍ਹ ਮੈਂ ਰੇਡੀਓ ਪ੍ਰੋਗਰਾਮ ਕਰ ਰਿਹਾ ਸੀ ਅਤੇ ਮੈਨੂੰ ਇੱਕ ਦੋ ਜਿਹੜੇ ਲੋਕ ਇਸ ਤਰ੍ਹਾਂ ਦੀ ਇਨਵਾਇਰਮੈਂਟਲ ਵਾਲੇ ਆ ਉਹਦੇ ਨਾਲ ਦੀ ਨਾਲ ਕੁਝ ਲੋਕ ਸਮਝਦਾਰ ਸਮਝ ਰੱਖਦੇ ਆ, ਉਹ ਕਹਿੰਦੇ ਨੇ ਕਿ ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਸਾਡੀ ਇਕੋਨਮੀ ਸਾਰੀ ਜਿਹੜੀ ਅਮੈਰੀਕਾ ਬੇਸਡ ਆ, 80% ਅਸੀਂ ਉੱਤੇ ਡਿਪੈਂਡ ਕਰਦੇ ਹਾਂ, ਜੇ ਸਾਡੇ ਕੋਲ ਰਾ ਮਟੀਰੀਅਲ ਆ, ਰਾ ਮਟੀਰੀਅਲ ਉੱਥੇ ਸੁੱਟੀ ਜਾ ਰਹੇ ਹਾਂ, ਸਪੋਜ਼ ਆਇਲ ਦੀ ਗੱਲ ਕਰ ਲਈਏ, ਅਤੇ ਵਾਈ ਨੋਟ ਆਪਾਂ ਰਿਫਾਈਨਰੀ ਕਿਉਂ ਨਹੀਂ ਲਾਉਂਦੇ, ਆਪਾਂ ਰਿਫਾਈਨਰੀ ਲਾ ਕੇ ਆਪਣਾ ਪ੍ਰੋਡਕਟ ਕਿਉਂ ਨਹੀਂ ਵੇਚਦੇ, ਅਸੀਂ ਉੱਥੇ ਹੋਰ ਸਟਰੋਂਗ ਹੋਵਾਂਗੇ, ਸਾਡੀ ਇਕੋਨਮੀ ਨੂੰ ਹੋਰ ਬੂਸਟ ਮਿਲੇਗਾ, ਅਲਟੀਮੇਟਲੀ ਸਮਾਨ ਤਾਂ ਸਾਡਾ ਹੀ ਹੈ ਨਾ ਜਿਹੜਾ ਉਹਨਾਂ ਨੇ ਮੁੜ ਕੇ ਉਹਨੂੰ ਕਰਨਾ, ਕਿ ਅਸੀਂ ਰਿਫਾਈਨਰੀ ਲਾਉਣ ਦੀ ਸਮਰੱਥਾ ਨਹੀਂ ਰੱਖਦੇ, ਜਾਂ ਸਾਡੇ ਕੋਲ ਇੰਨੀ ਸਾਡੀ ਜਿਹੜੀ ਆ ਸਾਡੇ ਮੁਲਕ 'ਚ ਇੰਨੀ ਸਾਇੰਸ ਡਿਵੈਲਪ ਨਹੀਂ ਹੋਈ ਕਿ ਅਸੀਂ 4-5 ਰਿਫਾਈਨਰੀ ਕੁਛ ਹੈਗਾ ਉਹ ਹੀ ਆ ਜਿਹੜਾ ਕਾਰਪੋਰੇਟ ਦਾ ਆਪਣਾ ਏਜੰਡਾ ਕੀ ਹੈ ਉਹ ਉਸ ਹਿਸਾਬ ਨਾਲ ਹੈ, ਜਿਹੜੀ ਆਇਲ ਕੰਪਨੀ ਹੈਗੀ ਹੈ ਵੀ ਉਹਨਾਂ ਨੇ ਕਿੱਥੇ ਪੈਸੇ ਇਨਵੈਸਟ ਕਰਨੇ ਆ, ਕਿੱਥੇ ਉਹਨਾਂ ਨੇ ਨਹੀਂ ਕਰਨੇ ਆ, ਇਹ ਉਹਦੇ ਬੇਸ 'ਤੇ ਆ। ਜੇ ਤੁਹਾਡੇ ਕੋਲ ਆਇਲ ਹੈਗਾ ਅਤੇ ਤੁਹਾਡੇ ਕੋਲ ਰਿਫਾਈਨਰੀ ਲਾਉਣ ਦੀ ਟੈਕਨੋਲੋਜੀ ਹੈਗੀ ਹੈ ਅਤੇ ਫਿਰ ਤਾਂ ਉਹ ਸਿਰਫ ਜਿਹੜੀ ਆ ਨੀਤ ਦੀ ਲੋੜ ਹੈ, ਕਾਰਪੋਰੇਟ ਦਾ ਸੋਚਿਆ ਜਾਂਦਾ, ਵੱਡੇ ਘਰਾਣਿਆਂ ਦਾ ਸੋਚਿਆ ਜਾਂਦਾ, ਇਹ ਨਹੀਂ ਸੋਚਿਆ ਜਾਂਦਾ ਕਿ ਸਾਡੇ ਸ਼ਹਿਰੀਆਂ ਨੂੰ, ਸਾਡੀ ਇਕੋਨਮੀ ਨੂੰ, ਸਾਡੇ ਲੋਕਾਂ ਨੂੰ ਜਿਹੜੇ ਸਾਡੇ ਟੈਕਸ ਪੇਅਰ ਨੇ, ਅਲਟੀਮੇਟਲੀ ਸਰਕਾਰ ਤੇ ਉਹਨਾਂ ਵਾਸਤੇ ਕੰਮ ਕਰਦੀ ਹੈ ਨਾ ਜੀ, ਆਪਣੇ ਸਰਕਾਰ ਸਿਰਫ ਕੁਝ ਕੁ ਘਰਾਣਾ ਇਹਦੇ ਉੱਤੇ ਅਮਰੀਕਾ ਦੇ ਸਰਮਾਏਦਾਰਾਂ ਲਈ ਤਾਂ ਨਹੀਂ ਨਾ ਚੁਣ ਕੇ ਭੇਜਿਆ ਟਰੂਡੋ, ਕਾਫੀ ਬੰਦਿਆਂ ਨੇ, ਮੈਂ ਐਕਚੁਅਲੀ ਇੱਕ ਮੇਰਾ ਬਹੁਤ ਚੰਗਾ ਦੋਸਤ ਸੀਗਾ ਤੇ ਉਹਨੇ ਵੀ ਐਕਚੁਅਲੀ ਕਿਹਾ ਸੀ ਵੀ ਇਹਨਾਂ ਨੂੰ ਜਿਹੜੀਆਂ ਰਿਫਾਈਨਰੀਜ਼ ਵਗੈਰਾ ਲਾਉਣੀਆਂ ਚਾਹੀਦੀਆਂ ਤੇ ਉਹਦੇ ਨਾਲ ਜਿਹੜਾ ਹੈਗਾ ਪ੍ਰੋਫਿਟ ਵੀ ਜਿਹੜਾ ਹੈਗਾ ਜ਼ਿਆਦਾ ਇੱਥੇ ਰਹਿ ਸਕਦਾ, ਜੋਬ ਮਿਲਣਗੀਆਂ ਸਰ, ਜੋਬ ਮਿਲਣਗੀਆਂ ਲੋਕਾਂ ਨੂੰ, ਕਿੱਦਾਂ ਬੁਰਾ ਹਾਲ ਹੋਇਆ ਬਟ ਜੋਬ ਹੀ ਨਹੀਂ ਹੈਗੀਆਂ, ਲੋਕ ਵਾਪਸ ਸਾਰੇ ਕਿੱਥੇ ਕਿੱਥੇ ਚੱਲ ਗਏ ਨੇ, ਜਿੰਨਾ ਆਇਲ ਸੈਕਟਰ 'ਚ ਪਹਿਲਾਂ ਜੋਬ ਸੀ ਅਤੇ ਆਪਾਂ ਪਿਛਲੇ ਦੇਖ ਰਹੇ ਹਾਂ ਇਸ ਰਿਸੈਸ਼ਨ ਤੋਂ ਬਾਅਦ ਕਿੰਨਾ ਬੁਰਾ ਹਾਲ ਹੋਇਆ ਜਦੋਂ ਆਇਲ ਤੋਂ ਸਾਰਾ ਕੁਝ ਹੋਇਆ, ਅਤੇ ਵਾਈ ਨੋਟ ਆਪਾਂ ਆਪਣੀ ਰਿਫਾਈਨਰੀ ਲਾ ਕੇ ਉੱਥੇ ਡਿਵੈਲਪ ਕਿਉਂ ਨਹੀਂ ਕਰਦੇ, ਕਿਉਂ ਨਹੀਂ ਆਪਣੇ ਲੋਕਾਂ ਨੂੰ ਜੋਬ ਦਿੰਦੇ ਉਹਦੇ ਨਾਲ, ਕਿਉਂ ਨਹੀਂ ਆਪਾਂ ਜਿਹੜਾ ਪ੍ਰੋਡਕਟ ਜਿਹੜਾ ਉਹਨੂੰ ਰਿਫਾਈਨ ਕਰਕੇ ਵੇਚਦੇ ਅਤੇ ਸਾਨੂੰ ਜ਼ਿਆਦਾ ਪ੍ਰੋਫਿਟ ਹੋਵੇ, ਇਹਦੇ ਪਿੱਛੇ ਜਿਹੜੀ ਇਹ ਸਵਾਲ ਠਾਉਣੇ ਬਣਦੇ ਆ ਜੀ ਸਰਕਾਰ ਦੇ, ਠਾਉਣੇ ਬਣਦੇ ਵੀ ਨੇ ਅਤੇ ਠਾਉਂਦੇ ਵੀ ਨੇ ਲੋਕ, ਅਤੇ ਉਹਦਾ ਜਿਹੜਾ ਉਹੀ ਹੈ ਵੀ ਉਹ ਜਿਹੜੀਆਂ ਇਨਵੈਸਟਰਸ ਨੇ ਉਹ ਉਹਨਾਂ 'ਤੇ ਉਹਨਾਂ ਦੇ ਉੱਤੇ ਗੱਲ ਛੱਡ ਦਿੰਦੇ ਨੇ, ਅਤੇ ਇਨਵੈਸਟਰ ਜਿਹੜੇ ਨੇ ਉਹ ਆਪਦਾ ਉਹਦੀ ਜਿਹੜੀ ਇਸ ਇੰਡਸਟਰੀ ਦੀ ਸਟੇਬਿਲਿਟੀ ਦੇਖ ਕੇ ਉਹ ਲਾਉਂਦੇ ਨੇ, ਜਦੋਂ ਉਹਨਾਂ ਦਾ ਜਿਹੜੀਆਂ ਦੂਜੀਆਂ ਰਿਫਾਈਨਰੀ ਜਿੱਥੇ ਉਹਨਾਂ ਦੇ ਆਲਰੇਡੀ ਪਹਿਲਾਂ ਪੈਸੇ ਇਨਵੈਸਟ ਕੀਤੇ ਹੋਏ ਨੇ ਜਾਂ ਉਹਦਾ ਕੰਮ ਚੱਲੀ ਜਾਂਦਾ ਤਾਂ ਫਿਰ ਉਹ ਕਿਉਂ ਜਾ ਕੇ ਉੱਥੇ ਲਾਉਣਗੇ, ਇਸ ਕਰਕੇ ਇਹਦਾ ਬਟ ਨਹੀਂ ਪਰ ਗੌਰਮੈਂਟ ਸੈਕਟਰ 'ਤੇ ਵੀ ਧਾਰੀਵਾਲ ਸਾਹਿਬ ਗੌਰਮੈਂਟ ਸੈਕਟਰ 'ਚ ਕੀਤਾ ਜਾ ਸਕਦਾ, ਜੇ ਕੋਈ ਕਾਰਪੋਰੇਟ ਘਰਾਣੇ ਅੱਗੇ ਨਹੀਂ ਆਉਂਦੇ, ਕੋਈ ਅਮੀਰ ਬੰਦੇ ਇੱਥੇ ਅੱਗੇ ਨਹੀਂ ਆਉਂਦੇ, ਅਤੇ ਜਦੋਂ ਲੱਗ ਰਿਹਾ ਕਿ ਸਾਨੂੰ ਇਹਦੇ ਨਾਲ ਲੋਸ ਹੋਣਾ ਆ, ਸਾਡੀ ਸਰਕਾਰ ਨੇ ਤਾਂ ਆਪਣੇ ਲੋਕਾਂ ਦੇ ਹਿੱਤ ਵੇਖਣੇ ਨੇ, ਆਪਣੇ ਕੰਟਰੀ ਦੇ ਹਿੱਤ ਵੇਖਣੇ ਨੇ, ਅਤੇ ਉਹ ਕਿਉਂ ਨਹੀਂ ਗੌਰਮੈਂਟ ਸੈਕਟਰ 'ਚ ਵੀ ਇੰਡਸਟਰੀ ਡਿਵੈਲਪ ਹੋ ਸਕਦੀ ਹੈ, ਰਿਫਾਈਨਰੀ ਜੀ ਉਮੀਦ ਕੀਤੀ ਜਾ ਸਕਦੀ ਹੈ, ਤਾਂ ਜਿਹੜੀ NDP ਗੌਰਮੈਂਟ ਆ ਜਾਂ ਲਿਬਰਲ ਗੌਰਮੈਂਟ ਆ ਉਹਨਾਂ ਤੋਂ ਉਮੀਦ ਇਹੋ ਜਿਹੀ ਕੀਤੀ ਵੀ ਜਾ ਸਕਦੀ ਹੈ, ਜੀ ਜੀ ਹਾਂ, ਅਤੇ ਕੰਜ਼ਰਵੇਟਿਵ ਤੋਂ ਸ਼ਾਇਦ ਉਹੋ ਜਿਹੀ ਉਮੀਦ ਨਾ ਕੀਤੀ ਜਾਵੇ, ਕਿਉਂਕਿ ਉਹਨਾਂ ਦਾ ਇਹ ਆ ਵੀ ਜ਼ਿਆਦਾ ਚੀਜ਼ਾਂ ਨੂੰ ਨੈਸ਼ਨਲਾਈਜ਼ ਕਰਨਾ ਜਾਂ ਉਹਦੀ ਓਨਰਸ਼ਿਪ ਜਿਹੜੀ ਗਵਰਨਮੈਂਟ ਕੋਲ ਜਿੰਨੀ ਘੱਟ ਹੋਵੇ ਉਹ ਨਹੀਂ ਵਧੀਆ, ਉਹਨਾਂ ਦੀ ਆਪਣੀ ਜੇ ਫਿਲਾਸਫੀ, ਉਹਨਾਂ ਦੀ ਆਪਣੀ ਆਈਡੀਓਲੋਜੀ ਹੈ, ਪਰ ਚਲੋ ਜੀ ਚੰਗੇ ਭਾਗਾਂ ਨੂੰ ਵੈਸੇ ਲਿਬਰਲ ਹੀ ਆ, ਅਤੇ ਲਿਬਰਲ ਗਵਰਨਮੈਂਟ ਨੂੰ ਇਸ ਲਾਈਨ 'ਤੇ ਸੋਚਣਾ ਚਾਹੀਦਾ, ਔਰ ਮੇਰੇ ਖਿਆਲ 'ਚ ਜਿਹੜੇ ਉਹਨਾਂ ਦਾ ਥਿੰਕ ਟੈਂਕ ਆ ਉਹਨਾਂ ਨੂੰ ਗਵਰਨਮੈਂਟ ਨੂੰ ਇਸ ਪਾਸੇ ਵੱਲ ਸੋਚਣ ਲਈ ਮਜਬੂਰ ਵੀ ਕਰਨਾ ਚਾਹੀਦਾ ਕਿਤੇ। ਹਾਂ ਠੀਕ ਹੈ, ਇਸ ਟੋਪਿਕ ਦੇ ਉੱਤੇ ਮੈਂ ਇੰਨਾ ਜ਼ਿਆਦਾ ਅਪਡੇਟਡ ਨਹੀਂ ਹੈਗਾ ਵੀ ਹਾਂ ਵੀ ਕੀ ਕਰਨਾ ਚਾਹੀਦਾ ਕੀ ਨਹੀਂ ਹੈ, ਅਤੇ ਮੈਂ ਤਾਂ ਆਪਣੇ ਕਮੈਂਟਸ ਉੱਥੇ ਤੱਕ ਹੀ ਰੱਖਾਂਗਾ, ਲਿਮਿਟਡ ਜਿਹੜੇ ਕਿ ਜਨਰਲ ਬੰਦੇ ਜਿਹੜੇ ਆਪਾਂ ਨੂੰ ਦੇਖ ਰਹੇ ਨੇ ਵੀ ਜੀ ਜੀ ਉਹਨਾਂ ਦਾ ਹੈ ਵੀ ਇਹਦੇ ਵਿੱਚ ਜਿਹੜੀ ਜ਼ਿਆਦਾ ਤਾਂ ਇਹੀ ਆ ਵੀ ਜਿਹੜਾ ਰਿਫਾਈਨਰੀਜ਼ ਵਗੈਰਾ ਜੇ ਆਪਾਂ ਬਾਹਰੋਂ ਦੇਖਦੇ ਹਾਂ ਤਾਂ ਆਪਾਂ ਨੂੰ ਲੱਗਣਾ ਐਂ ਲੱਗਦਾ ਵੀ ਹਾਂ ਇਹ ਇਟ ਮੇਕ ਸੈਂਸ ਵੀ ਇੱਥੇ ਵੀ ਰਿਫਾਈਨਰੀਜ਼ ਹੋਣੀ ਚਾਹੀਦੀਆਂ ਤਾਂ ਕਿ ਜਿਹੜੀਆਂ ਜੋਬ ਇੱਥੇ ਵੀ ਹੋਣ ਆਪਣੇ ਕ੍ਰੀਏਟ ਹੋਣ, ਪਰ ਉਹਦੇ ਵਿੱਚ ਜਿਹੜੇ ਡੀਪ ਕਾਰਨ ਕੀ ਨੇ ਉਹਦਾ ਕਾਰਪੋਰੇਟ ਕਾਰਨ ਵੀ ਹੋ ਸਕਦੇ ਨੇ ਜਾਂ ਆਪਣੇ ਗਵਰਨਮੈਂਟਾਂ ਦੀ ਵੀ ਆਪਣੀ ਹਿੱਛ ਹੋ ਸਕਦੀ ਹੈ, ਮੈਨੂੰ ਤਾਂ ਕਿਤੇ ਕਿਤੇ ਲੱਗਦਾ ਜੀ ਖੈਰ ਆਪਾਂ ਵੀ ਕਿਹੜੇ ਬਹੁਤ ਹੀ ਇਕੋਨਮੀ ਨੂੰ ਬਹੁਤ ਬਰੀਕੀ ਨਾਲ ਸਮਝਦੇ ਹਾਂ, ਪਰ ਮੋਟੇ ਤੌਰ 'ਤੇ ਮੈਨੂੰ ਲੱਗਦਾ ਹੈ ਕਿ ਜਿਹੜੀ ਮੇਨ ਅਮੈਰੀਕਨ ਜਿਹੜਾ ਇੱਕ ਸਰਮਾਏਦਾਰ ਵਰਗ ਹੈ ਗਰੁੱਪ ਹੈ ਉਹਦੇ ਹਿੱਤਾਂ ਨੂੰ ਜ਼ਿਆਦਾ ਮੁੱਖ ਰੱਖਿਆ ਜਾਂਦਾ, ਕੈਨੇਡਾ ਦੇ ਵਿੱਚ ਜਾਂ ਤਾਂ ਫਿਰ ਇੰਨੀ ਫਾਈਨੈਂਸ਼ੀਅਲ ਜਿਹੜੀ ਆ ਅਬਿਲਿਟੀ ਨਹੀਂ ਹੈ ਕਿ ਸਾਡੇ ਇੱਥੇ ਆਪਣੇ ਲੋਕ ਇਹਦੇ ਵਿੱਚ ਇਨਵੈਸਟਮੈਂਟ ਕੋਈ ਬਹੁਤ ਜ਼ਿਆਦਾ ਕਰ ਸਕਣ, ਅਤੇ ਕੋਈ ਇਸ ਤਰ੍ਹਾਂ ਦਾ ਫੰਡਿੰਗ ਤਾਂ ਅੱਜ ਕੱਲ੍ਹ ਦੇਖੋ ਜੀ ਗਲੋਬਲਾਈਜੇਸ਼ਨ ਹੈਗੀ ਹੈ, ਫੰਡਿੰਗ ਤਾਂ ਤੁਸੀਂ ਬੜੇ ਕੰਟਰੋਲ ਤਰੀਕੇ ਨਾਲ ਜਿਹੜੇ ਇਨਵੈਸਟਰਸ ਨੇ ਉਹਨਾਂ ਤੋਂ ਲੈ ਸਕਦੇ ਹੋ, ਕੋਈ ਐਸੀ ਗੱਲ ਨਹੀਂ ਹੈਗੀ, ਜੇ ਉਹ ਫੰਡਿੰਗ ਦਾ ਵੀ ਇਫ ਯੂ ਪੁੱਟ ਏ ਬਿਜ਼ਨਸ ਪਲਾਨ ਇਸ ਤਰੀਕੇ ਨਹੀਂ, ਪਰ ਸਾਡੇ ਕੋਲ ਮਾਈਕਰੋਸਾਫਟ ਵਰਗੇ ਜਾਂ ਐਡੇ ਵੱਡੇ ਅਦਾਰੇ ਵੀ ਨਹੀਂ ਨਾ ਹੈ ਜੀ ਕੈਨੇਡਾ ਕੋਲ, ਮਿਲਾ ਕੇ ਸਾਡੇ ਕੋਲ ਛੋਟੇ ਛੋਟੇ ਉਹ ਅਦਾਰੇ ਅੱਜ ਕੱਲ੍ਹ ਲਿਮਿਟਡ ਨਹੀਂ ਹੈ ਵੀ ਇਹਨਾਂ ਨੇ ਸਿਰਫ ਆਪਣੇ ਮੁਲਕ ਦੇ ਵਿੱਚ ਹੀ ਇਨਵੈਸਟ ਕਰਨਾ, ਉਹ ਬੜੇ ਦੂਸਰੇ ਮੁਲਕਾਂ ਦੇ ਵਿੱਚ ਵੀ ਬਹੁਤ ਬਹੁਤ ਪੈਸਾ ਜਾ ਕੇ ਇਨਵੈਸਟ ਕਰ ਰਹੇ ਨੇ, ਸੋ ਜੇ ਉਹਨਾਂ ਨੂੰ ਤੁਸੀਂ ਅਲਾਓ ਕਰਦੇ ਕਈ ਵਾਰ ਇਹ ਹੋ ਸਕਦਾ ਵੀ ਇਹੋ ਜਿਹੇ ਕਾਰਨ ਹੋਣ ਕਿ ਬਹੁਤ ਹੀ ਵੱਡੀਆਂ ਇਨਵੈਸਟਮੈਂਟ ਆ ਕਿਸੇ ਹੋਰ
ਕਿਤੇ ਨਾ ਕਿਤੇ ਧਾਰੀਵਾਲ ਸਾਹਿਬ ਹੁਣ ਸਮਾਂ ਮੈਨੂੰ ਲੱਗਦਾ ਆ ਗਿਆ ਕਿ ਜਿਹੜੀ ਕੈਨੇਡੀਅਨ ਗਵਰਨਮੈਂਟ ਹੈ ਇਹਨੂੰ ਇਹ ਸੋਚਣਾ ਪੈਣਾ ਹੈ ਕਿ ਜਿਹੜੀ ਸਾਡੀ ਡਿਪੈਂਡੈਂਸੀ ਆ 80% ਸਾਡੀ ਅਮੈਰੀਕਾ ਨਾਲ ਲੱਗਵੀਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਅਮੈਰੀਕਾ ਨਾਲ ਵਿਰੋਧ ਛੇੜ ਕੇ ਆਪਾਂ ਜਿੰਦਾ ਨਹੀਂ ਰਹਿ ਸਕਦੇ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਆਪਣੇ ਉਹ ਖੰਭ ਥੋੜ੍ਹੇ ਜਿਹੇ ਖਿਲਾਰਨੇ ਪੈਣੇ ਆ। ਗਲੋਬਲਾਈਜੇਸ਼ਨ ਹੋਈ ਆ, ਦੁਨੀਆ ਭਰ ਵਿੱਚ ਮਾਰਕੀਟ ਖਾਲੀ ਪਈ ਆ, ਬਹੁਤ ਸਾਰੇ ਮੁਲਕ ਨੇ ਆਪਾਂ ਚਾਈਨਾ ਤੋਂ ਮਾਲ ਤਾਂ ਮੰਗਾਈ ਜਾ ਰਹੇ ਹਾਂ ਪਰ ਆਪਾਂ ਉੱਥੇ ਇਨਵੈਸਟਮੈਂਟ ਕੋਈ ਨਹੀਂ ਕਰ ਰਹੇ ਆਪਣੀ, ਜਦੋਂ ਕਿ ਬਾਕੀ ਜਿਹੜੇ ਮੁਲਕ ਨੇ ਤਕੜੇ ਮੁਲਕ ਨੇ ਉੱਥੇ ਆਪਣੇ ਯੂਨਿਟ ਲਾ ਰਹੇ ਨੇ, ਉੱਥੋਂ ਦੀ ਸਸਤੀ ਲੇਬਰ ਦਾ ਫਾਇਦਾ ਚੁੱਕ ਰਹੇ ਨੇ, ਪਰ ਸਾਡੇ ਇੱਥੇ ਕੋਈ ਆਪਾਂ ਆਪਣੇ ਆਪ ਨੂੰ ਭਾਵੇਂ ਪੂੰਜੀਵਾਦੀ ਢਾਂਚੇ ਦਾ ਹਿੱਸਾ ਗਿਣੀ ਜਾਂਦੇ ਹਾਂ, ਕੋਈ ਵੱਡੇ ਸਰਮਾਏਦਾਰ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਗਰੁੱਪ ਨਹੀਂ ਆ। ਮੈਂ ਸਮਝਦਾ ਹਾਲਾਂ ਇੰਡੀਆ ਵਰਗੇ ਮੁਲਕ ਦੇ ਵਿੱਚ ਜਿੱਦਾਂ ਅਡਵਾਨੀ ਅਤੇ ਟਾਟਾ ਬਿਰਲਾ ਕੁਝ ਟੀਮਾਂ ਹੈਗੀਆਂ, ਮੈਨੂੰ ਕੈਨੇਡਾ 'ਚ ਇੱਦਾਂ ਦੀ ਕੋਈ ਚੀਜ਼ ਨਜ਼ਰ ਨਹੀਂ ਆ ਰਹੀ ਵੀ ਜੇ ਆਪਾਂ ਉਸ ਸਿਸਟਮ ਨੂੰ ਫਾਲੋ ਕਰਦੇ ਹਾਂ ਤਾਂ ਐਟਲੀਸਟ ਜਿਹੜੇ ਸਾਡੇ ਇਨਵੈਸਟਰ ਨੇ ਉਹ ਵੀ ਇੱਥੇ ਨਾ ਕਰ, ਇੱਥੇ ਜੇ ਲੱਗਦਾ ਹੈ ਕਿ ਸਾਨੂੰ ਲੇਬਰ ਮਹਿੰਗੀ ਮਿਲਦੀ ਆ ਤਾਂ ਜਿਹੜੇ ਬਾਕੀ ਦੁਨੀਆ ਦੇ ਸਾਰੇ ਦਰਵਾਜ਼ੇ ਖੁੱਲ੍ਹੇ ਪਏ ਨੇ, ਆਪਾਂ ਇੰਡੀਆ ਸਸਤੀ ਲੇਬਰ ਵਾਸਤੇ ਇਨਵੈਸਟ ਕਰ ਸਕਦੇ ਹਾਂ, ਚਾਈਨਾ 'ਚ ਕਰ ਸਕਦੇ ਹਾਂ, ਮੈਕਸੀਕੋ 'ਚ ਕਰ ਸਕਦੇ ਹਾਂ। ਆਪਾਂ ਨਿੱਕੀ ਜਿਹੀ ਗੱਲ 'ਤੇ ਇਸ ਗੱਲ 'ਤੇ ਬੈਠ ਜਾਂਦੇ ਹਾਂ, ਹਾਏ ਕ੍ਰਾਈਸਲਰ ਇੱਥੋਂ ਚੱਲ ਗਈ ਤਾਂ ਆਪਾਂ ਰੋਟੀ ਕਿੱਦਾਂ ਖਾਵਾਂਗੇ, ਜੇ ਫੋਰਡ ਵਾਲੇ ਕੰਪਨੀ ਲੈ ਗਏ ਤਾਂ ਅਸੀਂ ਕੀ ਕਰਾਂਗੇ, ਅਤੇ ਵਾਈ ਨਾਟ ਆਪਾਂ ਆਪਣਾ ਕਿਉਂ ਨਹੀਂ ਡਿਵੈਲਪ ਕਰਦੇ ਹੌਲੀ ਹੌਲੀ। ਦੇਖੋ ਜਿਹੜੇ ਤੁਸੀਂ ਮੁਲਕਾਂ ਦੀ ਗੱਲ ਕਰਦੇ ਹੋ, ਇੰਡੀਆ ਹੋ ਗਿਆ, ਇਹ ਹੋ ਗਿਆ, ਉਹਨਾਂ ਦਾ ਬੜੀ ਕੰਜ਼ਿਊਮਰ ਬੜਾ ਉਹਨਾਂ ਦਾ ਬੜੀ ਵੱਡੀ ਤਾਦਾਦ ਵਿੱਚ ਹੈ, ਅਤੇ ਉਹਨਾਂ ਦੇ ਜਿਹੜੇ ਬੰਦੇ ਬਿਜ਼ਨਸ ਓਨਰ ਵਗੈਰਾ ਨੇ ਬਿਲੀਅਨ ਵਗੈਰਾ ਹੈਗੇ ਨੇ ਉਹ ਬਹੁਤ ਅਮੀਰ ਬੰਦੇ ਨੇ ਆਪਣੇ। ਤੁਸੀਂ ਕੈਨੇਡਾ ਦੇ ਵਿੱਚ ਤੁਸੀਂ ਜਿਹੜੇ ਇੱਥੋਂ ਦੇ ਅਮੀਰ ਵੀ ਨੇ ਆਪਣੇ ਕੈਨੇਡਾ ਦੇ ਹਿਸਾਬ ਦੇ ਨਾਲ, ਖੈਰ ਬਹੁਤ ਅਮੀਰ ਬੰਦੇ ਹੈਗੇ ਨੇ ਪਰ ਉਹ ਹਲੇ ਉਸ ਲੈਵਲ 'ਤੇ ਨਹੀਂ ਹੈਗੇ, ਅਤੇ ਇਸ ਕਰਕੇ ਉਹ ਜਿਹੇ ਜੇ ਤੁਸੀਂ ਇਨਵੈਸਟਮੈਂਟਾਂ ਦੀ ਗੱਲ ਕਰਦੇ ਹਾਂ ਅਤੇ ਉਹ ਹਲੇ ਉਹ ਇੰਨੇ ਐਗਰੈਸਿਵ ਨਹੀਂ ਹੈਗੇ। ਮੁੱਖ ਗੱਲ ਮੈਨੂੰ ਇਹ ਲੱਗਦੀ ਹੈ ਕਿ ਬਾਜ਼ਾਰ ਮਾਰਕੀਟ ਨਹੀਂ ਹੈ, ਪਾਪੂਲੇਸ਼ਨ ਘੱਟ ਹੋਣਾ ਵੀ ਸਾਡੀ ਇੱਕ ਕਮੀ, ਕਿਉਂਕਿ ਜੇ ਮਾਰਕੀਟ ਨਹੀਂ ਹੈ ਪ੍ਰੋਡਕਟ ਨੂੰ ਵੇਚਣਾ ਕਿਸ ਤਰ੍ਹਾਂ ਹੈ ਅਤੇ ਪ੍ਰੋਡਕਟ ਨੂੰ ਕਿਸ ਤਰ੍ਹਾਂ ਕਰਨਾ, ਇੱਕ ਇਹ ਕਾਰਨ ਹੋ ਸਕਦਾ, ਦੂਜਾ ਥੋੜ੍ਹੀ ਮਹਿੰਗੀ ਲੇਬਰ ਔਰ ਕੁਝ ਇੱਦਾਂ ਦੇ ਇਨਵਾਇਰਮੈਂਟਲ ਮੁੱਦੇ ਵੀ ਹੋ ਸਕਦੇ ਨੇ। ਵਧੀਆ ਤਾਂ ਤਰੀਕਾ ਆਪਣੀ ਇਕਨੋਮੀ ਨੂੰ ਰੈਗੂਲੇਟ ਕਰਨ ਦਾ ਜਾਂ ਆਪਣੇ ਕੰਟਰੋਲ ਕਰਨ ਦਾ ਇਹ ਹੈ ਵੀ ਜਿਹੜੇ ਆਪਣੇ ਕੋਲ ਰਿਸੋਰਸਿਸ ਨੇ, ਜਿਹੜਾ ਰਾ ਮਟੀਰੀਅਲ ਹੈ, ਜਿਹੜੇ ਆਪਣੇ ਕਮੋਡਿਟੀਜ਼ ਨੇ, ਉਹਨਾਂ ਨੂੰ ਤੁਸੀਂ ਬੜੇ ਧਿਆਨ ਨਾਲ ਅਤੇ ਸਿਆਣਪ ਦੇ ਨਾਲ ਯੂਜ਼ ਕੀਤਾ ਜਾਵੇ ਤਾਂ ਕਿ ਵੀ ਆਪਣੀ ਜਿਹੜੀ ਇਹ ਜਿਹੜੀ ਪੋਜੀਸ਼ਨ ਹੈ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਜਿਹੜੀ ਆ ਰਿਸੋਰਸਿਸ ਰਿਚ ਇਕੋਨੋਮੀ ਦੇ ਤੌਰ ਦੇ ਉੱਤੇ ਉਸੇ ਤਰ੍ਹਾਂ ਹੀ ਬਰਕਰਾਰ ਰਹੇ ਕਿ ਆਪਣੀ ਜਿਹੜੀਆਂ ਰਿਸੋਰਸਿਸ ਹੈਗੀਆਂ ਉਹਨਾਂ ਨੂੰ ਕੋਈ ਹੋਰ ਮੁਲਕ ਹੈ ਉਹ ਆਪਣੇ ਪੈਸੇ ਦੇ ਜ਼ੋਰ 'ਤੇ ਤਾਂ ਜਾਂ ਹੋਰ ਦੂਜੇ ਕਿਸਮ ਦੀ ਤਾਕਤ ਦੇ ਜ਼ੋਰ ਦੇ ਉੱਤੇ ਸਾਨੂੰ ਉਹ ਕੋਈ ਉਸ ਚੀਜ਼ ਦਾ ਐਡਵਾਂਟੇਜ ਨਾ ਲਵੇ ਜੀ, ਅਤੇ ਉਹੋ ਜਿਹਾ ਅਸੀਂ ਸਟੈਂਡ ਲੈ ਸਕਦੇ ਹਾਂ, ਫਿਰ ਉਹ ਜਿਹੜੀ ਛੋਟੀ ਪਾਪੂਲੇਸ਼ਨ ਵਾਲਾ ਵੀ ਉਹੋ ਜਿਹਾ ਮੁਲਕ ਉਹੋ ਜਿਹਾ ਸਟੈਂਡ ਲੈ ਸਕਦਾ। ਅਤੇ ਮੇਰਾ ਖਿਆਲ ਹੈ ਵੀ ਕੈਨੇਡਾ ਇਜ਼ ਵੈਰੀ ਵੈਲ ਅਵੇਅਰ ਆਫ ਦੈਟ, ਅਤੇ ਗਾਇਬ ਗਾਏ ਜਿਹੜੇ ਆਪਣੇ ਜਿਵੇਂ ਪਿਛਲੀ ਵਾਰੀ ਸਟੀਵਨ ਹਾਰਪਰ ਵਗੈਰਾ ਵੀ ਸੀਗੇ ਜੀ ਕਿਵੇਂ, ਉਹ ਬੜੇ ਉਹਨਾਂ ਨੇ ਕਾਫੀ ਇਹੋ ਜਿਹੀ ਚੀਜ਼ਾਂ ਉੱਤੇ ਸਟੈਂਡ ਲਏ ਆ, ਜਿਹੜੀਆਂ ਬਾਹਰਲੀਆਂ ਫਰਮਸ ਵਗੈਰਾ ਇੱਥੇ ਆ ਕੇ ਆਉਣੀ ਚਾਹੁੰਦੀਆਂ ਸੀ ਉਹਨਾਂ ਦੇ ਬੜੇ, ਅੱਜ ਇਹ ਵੀ ਜਿਹੜਾ 600 ਮਿਲੀਅਨ ਤੋਂ ਉੱਪਰ ਕੋਈ ਵੀ ਇਨਵੈਸਟਮੈਂਟ ਕਰਦਾ ਇੱਥੇ ਅਤੇ ਉਹ ਤਕਰੀਬਨ ਫਿਰ ਉਹਨਾਂ ਨੂੰ ਗਵਰਨਮੈਂਟ ਤੋਂ ਅਪਰੂਵਲ ਲੈਣੀ ਪੈਂਦੀ ਹੈ ਅਤੇ ਉਹ ਬੜੇ ਧਿਆਨ ਦੇ ਨਾਲ ਦੇਖਦੇ ਨੇ ਇੱਥੇ। ਇਸ ਕਰਕੇ ਇਹਨਾਂ ਚੀਜ਼ਾਂ ਕਰਕੇ ਵੀ ਕਈ ਵਾਰੀ ਇੱਥੇ ਬਹੁਤ ਜਿਹੜੇ ਵੱਡੇ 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 ਹੈਗੇ ਇਨਵੈਸਟਰ ਇਸ ਕਰਕੇ ਨਹੀਂ ਆਉਂਦੇ। ਧਾਰੀਵਾਲ ਸਾਹਿਬ ਅਗਲੀ ਸੈਗਮੈਂਟ ਆਪਾਂ ਇੱਕ ਬ੍ਰੇਕ ਛੋਟਾ ਜਿਹਾ ਲੈਂਦੇ ਇੱਥੇ ਅਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਭਾਰਤ ਵੱਲ। ਭਾਰਤ ਵਿੱਚ ਇਸ ਵੇਲੇ ਬੜੀ ਉਥਲ ਪੁਥਲ ਹੋ ਰਹੀ ਆ, ਨੋਟਬੰਦੀ ਤੋਂ ਬਾਅਦ ਸਾਰਾ ਮੁਲਕ ਜਿਹੜਾ ਆ ਉਹ ਲਾਈਨਾਂ 'ਚ ਲੱਗਾ ਹੋਇਆ ਅਤੇ ਪੇਡੇ ਆ ਗਿਆ ਜੀ ਕੱਲ੍ਹ ਨੂੰ, ਅਤੇ ਕੱਲ੍ਹ ਦੇ ਦਿਨ ਬੜੀ ਉੱਥੇ ਜਿਹੜੀ ਸਥਿਤੀ ਆ ਉਹ ਵਿਸਫੋਟਕ ਬਣੀ ਹੋਈ ਲੱਗ ਰਹੀ ਆ। ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਮੋਦੀ ਸਾਹਿਬ ਦੇ ਸਰਕਾਰ ਚਲਾਉਣ ਦੇ ਜਿਹੜਾ ਤਰੀਕਾਕਾਰ ਹੈ ਉਹਦੇ ਉੱਤੇ ਵੀ ਗੱਲ ਕਰਾਂਗੇ, ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਪੰਜਾਬ ਦੀ ਪੋਲਿਟਿਕਸ 'ਤੇ ਵੀ ਗੱਲ ਕਰਾਂਗੇ। ਇੱਕ ਛੋਟਾ ਜਿਹਾ ਬ੍ਰੇਕ ਇੱਥੇ ਲੈਂਦੇ ਦੋਸਤੋ, ਅਤੇ ਬ੍ਰੇਕ ਤੋਂ ਬਾਅਦ ਵਾਪਸ ਆ ਰਹੇ ਹਾਂ, ਬਹੁਤ ਜਲਦੀ ਫਿਰ ਗੱਲਬਾਤ ਕਰਾਂਗੇ ਭਾਰਤ ਦੇ ਕੁਝ ਮੁੱਦਿਆਂ 'ਤੇ।